एनकाउंटर से स्पेशल रिपोर्ट कैमरामैन सनी सैगल के साथ। नगर निगम के चुनावों का बिगल बजते ही आज कांग्रेस भवन में अपनी दावेदारियां पेश करने के लिए नज़ारा कुछ देखने योग्य था। यहां पे उम्मीदवारों की लाइन तो लगी हुई थी, लेकिन फॉर्म ना होने के चलते यहां पे कई दावेदारों को खाली हाथ लौटना पड़ा। आओ देखें आखिर हाँ जी सर, आई किन्ने फार्म तो ही जमा साढ़े 300 के करीब जमा हो चुका फार्म। अच्छा जी, क्योंकि हाले होर हो रहे हैं, बहुत ज़्यादा लोग चाहते हैं, क्योंकि मेरा ख्याल है 100-150 होर हो जाएगा। आज शाम तक अभी फार्म डिस्पर्स करके लेने भी शुरू कर देते हैं, जिन्होंने फिल करके देते हैं। बाकी मैनू ये सानू इंस्ट्रक्शन महाराजा अमरिंदर सिंह जी दियाँ ते जाखड़ साहब दियाँ, जिहड़े भी विनिंग कैंडीडेट आ उन्होंने अभी टिकटा देंगे। और खासकर ध्यान रखा जाएगा जो टकसाली कांग्रेस पुराने कांग्रेसी है उन्होंने किसी कीमत पर भी अभी इग्नोर नहीं करना। एक कुलदीप मिंटू जी आज कह रहे हैं कि जो मैं टिकट नहीं मिलती मैं आजाद लड़ांगा। नहीं जी, मेरे नोटिस नहीं है कि इदा नहीं कहना आजाद हो जाए। साड़ी पार्टी का इदा का कल्चर नहीं है, जिन्हों एक बंद टिकट मिलेगी बाकी सारे वो सपोर्ट कर देंगे। मुझे विश्वास है कोई भी जरा बाकी होकर इलेक्शन नहीं लड़ेगा। जिन्हों जिन्हों अभी टिकट देंगे हाईकमान सारी टिकट देगी वो टिकट ले रहे हैं। बाकी सारे सारे प्रोमिस किए कि सारे हेल्प करेंगे, ऐसा नहीं कोई गल। हाँ जी, मैं दविंदर शर्मा वार्ड नंबर पुरानी वार्ड नंबर 40 तो वार्ड प्रधान एज ए कांग्रेस पार्टी सेवा लगभग 20-22 साल तो करता आ रहा। सब तो पहले मैं बूथ कमेटियां की सेवा करता रहा, बूथ बूथा देते रहा। उस तो बाद कांग्रेस के जिन्हें भी फंक्शन से अटेंड करता रहा। उस तो बाद उन्हां चीज़ों से खुश होकर मैं जिला कांग्रेस कमेटी के प्रधान ने वार्ड प्रधान का अहुदा दिता, जिस दे 10 साल जो अकाली दल BJP सरकार रही है उन्होंने दौरान असी मैं जिन्हें भी धरने प्रदर्शन हुए हैं उन्होंने हिस्सा लिया वै और अपनी वार्ड कांग्रेस को पूरा स्टैंड रखा वै। जिन्हें भी इलेक्शन होए ने चाहे वह MP होए ने चाहे वह विधानसभा के होए ने सारे इलेक्शन के मैं कांग्रेस को उतों अप करके भेजा और अपनी वार्ड तकरीबन मैं जिन्हें भी काम ने गरीबों के हक के किए ने और उत्थे एक संगठन भी तैयार किया जिहड़ा कि एकमात्र शक्ति सेवा संगठन के नाते उहदे विच मैं गरीबों को राशन देने का प्रोग्राम धियां की लोहड़ी 15 अगस्त 26 जनवरी और कई कल्चर प्रोग्राम किए ने और जिहदे नाल मैं कई सोसायटियां दे नाल जुड़िया वा और वार्ड की सेवा की है। इस करके मैं पुरानी वार्ड नंबर 40 चो 72-71 नंबर निकलिया वै उन्हां चो मैं अपनी एक टिकट की दावेदारी पेश करने इत्थे पहुंचा अज कांग्रेस भवन दे विच। मैनू उम्मीद है कि हाईकमान उस जी। हाँ जी, मैं बलवीर कौर महिला कांग्रेस पंजाब सैकटरी, मैं अपने 72 नंबर तो दावेदारी ठोके आ कि मैं बेनती करती हाईकमान अगे कि मैं 72 नंबर की उम्मीदवार बनना चाहती हाँ और मैनू पूरी उम्मीद है कि हाईकमान मैनू ये टिकट नवाजेगा और मैं जिन्हें अपने ईमानदारी के नाल कांग्रेस पार्टी में रह के काम किए ने वार्ड में किए ने शहर में किए ने जो बादल सरकार मौजूदा दे मैं 10 साल लगातार जंग की लड़ाई लड़ी आ और मैं पूरी उम्मीद है कि हाईकमान मेरे ये लफ्ज रजमन रख के ये मैनू टिकट जरूर नवाजेंगे। जय हिंद। देखो साड़ी कांग्रेस सरकार जितेगी और इस वे सा महावीर भी आप बनूगा पर मेन दिक्कत यही है कल 3 बजे तो लैके 7 बजे तक मैं इतने फार्म लिए बैठा रहा लैन लिय यही आ फार्म मेरे होंगे आ पक्षपात करके कई फार्म वंडे गए किसी को 50 देते किसी को 30 देते मेरे हथों भी 2 फार्म दे के किसी को दिते गए फिर ही जिन्होंने मोदी है फिर मैं वाइस प्रेजिडेंट है कांग्रेस शुरू तो बाद सू 99 तो मेरी वर्किंग हैगी बयानसक मुख्यमंत्री वेले की वो बावजूद ये पहले जिम्मेवारियां चाहिए सी घट्टो घट 1000-2000 फार्म हुंदा जे लै के जिहड़ा मर्जी जाए और MLA मानयोग जिहड़े भी इलाकों के होन अपनी मर्जी का जिन्होंने मर्जी देन वो कोई प्रॉब्लम नहीं है पर फार्म भरन का हक हक सबनों पर जे फार्म वेले जी हुण अद्धे घंटे तक कराते 10 मिनट तक कराते
ਦੋ ਘੰਟੇ ਤੱਕ ਰਹਿੰਦੇ ਆ ਜਿਹੜੀ ਚੀਜ਼ਾਂ ਨੇ ਬੜਾ ਅਣਜੁੰਮੇਵਾਰੀ ਵਾਲਾ ਕੰਮ ਤੁਹਾਡਾ ਕਹਿੰਦਾ ਤਿਆਰੀਆਂ ਪੂਰੀਆਂ ਨਹੀਂ ਹੈਗੀਆਂ ਜਿਹੜਾ ਪਕਸ਼ਪਾਤ ਕੀਤਾ ਜਾ ਰਿਹਾ ਹਾਂਜੀ ਹਾਂਜੀ ਕਿ ਉਹ ਆਪਣੇ ਕਰੀਬੀਆਂ ਨੂੰ ਪਹਿਲਾਂ ਫਸਟ ਪ੍ਰੈਫਰੈਂਸ ਦੇ ਰਹੇ ਨੇ ਨਹੀਂ ਕਰੀਬੀ ਵਾਲੇ ਲਾ ਲਓ ਜਾਂ ਮਨ 'ਚ ਕੀ ਚੀਜ਼ਾਂ ਰੱਖ ਕੇ ਦੇ ਰਹੇ ਆ ਇਹ ਤੁਸੀਂ ਆਪ ਕਿਵੇਂ ਲਾ ਲਓ ਮੇਰੇ ਤੋਂ ਜ਼ਿਆਦਾ ਤਾਂ ਤੁਸੀਂ ਜ਼ਿਆਦਾ ਸੀਰੀਅਸ ਰਹੋ ਪਰ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਤੁਹਾਡੇ ਨਾਲ ਕਿਉਂ ਪਕਸ਼ਪਾਤ ਕੀਤਾ ਜਾ ਰਿਹਾ ਲੈਣ ਆਏ ਆ 10 ਵਜੇ ਤੋਂ 3:15 ਹੋ ਗਏ ਆ ਇੱਕ ਬੰਦੇ ਦੀ ਜ਼ਿੰਮੇਵਾਰੀ ਵੱਖਰੀ ਲੱਗੀ ਹੁੰਦੀ ਉਹ ਪੜ ਕੇ ਦੇਈ ਜਾਂਦਾ ਤੇ ਜਿਹਦਾ ਅਗਲਾ ਭਰ ਕੇ ਟਾਈਮ ਸਿਰ ਇੱਥੇ ਜਮ੍ਹਾਂ ਕਰਾਉਣ ਵਾਲਾ ਹੋਵੇ ਕਿਹੜੇ ਨੰਬਰ ਵਾਰਡ ਤੋਂ ਲੜਨਾ ਚਾਹੁੰਦੇ ਮੈਂ ਆਪਣੇ 62 ਨੰਬਰ ਤੋਂ 64 ਨੰਬਰ ਤੋਂ ਦੋਨੋਂ ਪਾਸੇ ਅਪਲਾਈ ਕਰਾਂਗਾ ਜੀ ਤੇ ਪੂਰਾ ਨਾਮ ਕੀ ਹੈ ਮੇਰਾ ਦੀਪਕ ਕਾਲੀਆ ਜੀ ਹਾਂਜੀ ਮੈਂ ਕਮਲਜੀਤ ਪਤਨੋਵਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਿੰਟਕ ਔਰ ਮੈਂ ਆਪਣੀ ਦਾਅਵੇਦਾਰੀ 25 ਨੰਬਰ ਵਾਰਡ ਤੋਂ ਦਾਅਵੇਦਾਰੀ ਪੇਸ਼ ਕਰਦੀ ਹਾਂ ਔਰ ਆਪਣੀ ਦਾਅਵੇਦਾਰੀ ਜਤਾਉਂਦੀ ਹਾਂ ਕਿ ਮੈਂ ਜੋ ਮੇਰੀ ਹਲਕਾ ਕੈਂਟ ਆ ਉਹਦੀ ਕੌਂਸਟੀਚੁਐਂਸੀ ਦੇ ਵਿੱਚ ਜੋ 25 ਨੰਬਰ ਵਾਰਡ ਆ ਉਸ ਲਈ ਮੈਂ ਆਪਣੀ ਟਿਕਟ ਦਾ ਜੋ ਹੈਗਾ ਅਪਲਾਈ ਕਰਨਾ ਚਾਹੁੰਦੀ ਹਾਂ ਔਰ ਪਾਰਟੀ ਤੋਂ ਪੂਰੀ ਉਮੀਦ ਕਰਦੀ ਹਾਂ ਕਿ ਪਾਰਟੀ ਮੈਨੂੰ ਜ਼ਰੂਰ ਇਹ ਮਾਣ ਦਊਗੀ ਜਿੱਦਾਂ ਅੱਜ ਤੱਕ ਮੈਨੂੰ ਪਾਰਟੀ ਨੇ ਮਾਣ ਬਖਸ਼ਿਆ ਵਾ ਇੱਦਾਂ ਮੈਨੂੰ ਫਿਰ ਮਾਣ ਦਊਗੀ ਜੈ ਹਿੰਦ ਮੈਂ ਰੇਖਾ ਰਾਣੀ ਅੰਜਲੀ ਸਹੋਤਾ ਵਾਰਡ ਨੰਬਰ ਜਿਹੜਾ ਕਿ ਪਹਿਲਾਂ ਪੁਰਾਣਿਆ ਸੀ 38 ਨੰਬਰ ਵਾਰਡ ਹੁਣ ਬਦਲ ਕੇ 69 ਕਰ ਦਿੱਤਾ ਗਿਆ ਹੈ ਉਹਦੇ ਵਿੱਚੋਂ ਮੈਂ ਦਾਅਵੇਦਾਰੀ ਪੇਸ਼ ਕੀਤੀ ਹੈ ਜਦਕਿ ਮੈਂ ਹਾਈ ਕਮਾਨ ਅੱਗੇ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਮੈਂ ਵਾਰਡ ਵਿੱਚ ਪਹਿਲਾਂ ਵਾਰਡ ਪ੍ਰਧਾਨ ਸੀ ਮੈਂ ਸਾਰੇ ਵਾਰਡ 'ਤੇ ਕੰਮ ਕੀਤੇ ਹੈ ਅਤੇ ਕਾਂਗਰਸ ਵਿੱਚ ਇੱਕ ਜੁੱਟ ਹੋ ਕੇ ਕੰਮ ਕੀਤਾ ਹੈ ਇਹਨਾਂ ਅੱਗੇ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਮੈਂ ਇਹਨਾਂ ਕੰਮਾਂ ਨੂੰ ਮੱਦੇ 'ਤੇ ਰੱਖ ਕੇ ਅੱਗੇ ਵੀ ਇਹ ਮੈਨੂੰ ਟਿਕਟ ਦਿੱਤੀ ਜਾਵੇ ਤਾਂ ਕਿ ਮੈਂ ਦੁਬਾਰਾ ਵੀ ਇਹ ਕੰਮ ਕਰ ਸਕਾਂ ਲੋਕਾਂ ਦੀ ਸੇਵਾ ਕਰ ਸਕਾਂ ਅਤੇ ਇਹ ਜਿੱਤ ਕੇ ਟਿਕਟ ਹਾਈ ਕਮਾਨ ਦੀ ਝੋਲੀ ਵਿੱਚ ਪਾ ਸਕਾਂ ਹਾਂਜੀ ਬਾਈ ਮੇਰਾ ਨਾਮ ਵਰਿੰਦਰ ਕੁਮਾਰ ਸ਼ਰਮਾ ਸਨ ਆਫ ਕਸਤੂਰੀ ਲਾਲ ਸ਼ਰਮਾ ਬਲਾਕ ਕਾਂਗਰਸ ਦੇ ਪ੍ਰਧਾਨ ਹਾਂ ਮੈਂ ਵਾਰਡ ਨੰਬਰ 71 ਦਾ ਦਾਅਵੇਦਾਰੀ ਪੇਸ਼ ਕਰਨ ਆਇਆ ਮੇਰੇ ਫਾਦਰ 39 ਸਾਲ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆ ਰਹੇ ਆ ਸਾਬਕਾ ਕੌਂਸਲਰ ਵੀ ਆ ਅਤੇ ਸਾਡਾ ਵਾਰਡ ਜਿਹੜਾ ਮਹਿਲਾ ਜਰਨਲ ਆ ਮੈਂ ਆਪਣੀ ਵਾਈਫ ਵੱਲੋਂ ਨੀਲਮ ਸ਼ਰਮਾ ਵੱਲੋਂ ਉਹਨਾਂ ਦਾ ਫਾਰਮ ਅਪਲਾਈ ਕਰਨ ਆਇਆ ਹੋਇਆ ਇੱਥੇ ਅਤੇ ਅਸੀਂ ਪਿਛਲੇ 39 ਸਾਲ ਤੋਂ ਮੇਰਾ ਸਾਡਾ ਪਰਿਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਨ ਅਸੀਂ ਬਿਲਕੁਲ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾ ਸਕਦੇ ਹਾਂ ਕਿ ਅਸੀਂ ਉੱਥੇ ਦੇ ਸਾਬਕਾ ਕੌਂਸਲਰ ਵੀ ਰਹੇ ਹਾਂ ਇਹ ਸਾਡਾ ਪੁਰਾਣਾ ਵਾਰਡ ਰਿਹਾ ਬਹੁਤ ਲੰਬੇ ਸਮੇਂ ਤੋਂ ਮੈਂ ਮਹਿਲਾ ਕਾਂਗਰਸ ਪਾਰਟੀ ਦੇ ਨਾਲ ਕੰਮ ਕਰ ਰਹੀ ਹਾਂ ਔਰ ਐਮ ਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਐਮ ਐਲ ਏ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਵੱਧ ਚੜ੍ਹ ਕੇ ਕੰਮ ਕੀਤਾ ਮਹਿਲਾਵਾਂ ਨੇ ਔਰ ਮੈਂ ਅੱਜ 70 ਨੰਬਰ ਵਾਰਡ ਤੋਂ ਦਾਅਵੇਦਾਰੀ ਕਰ ਰਹੀ ਹੈਗੀ ਹਾਂ ਕਿ ਮੈਨੂੰ ਆਸ ਆ ਪੂਰੀ ਕਿ ਮੇਰੀ ਪਾਰਟੀ ਵੀ ਮੈਨੂੰ ਸੀਟ ਦੇ ਨਾਲ ਨਿਵਾਜੇਗੀ ਔਰ ਮੈਨੂੰ ਪੂਰੀ ਉਮੀਦ ਆ ਵੀ ਮੈਂ ਆਪਣੇ 70 ਨੰਬਰ ਵਾਰਡ ਦੇ ਵਿੱਚੋਂ ਮੈਂ ਆਪਣੀ ਇਹਦੇ ਜਿੱਤ ਕੇ ਮੈਂ ਝੋਲੀ ਪਾਵਾਂਗੀ ਹਾਂਜੀ ਮੈਂ ਜਸਵਿੰਦਰ ਕੌਰ ਬਾਜਵਾ ਵਾਰਡ ਨੰਬਰ 16 ਤੋਂ ਦਾਅਵੇਦਾਰੀ ਪੇਸ਼ ਕਰਦੀ ਹਾਂ ਕਿ ਮੈਂ ਪਿਛਲੇ 1.5-2 ਸਾਲ ਤੋਂ ਕਾਂਗਰਸ ਦੇ ਨਾਲ ਜੁੜੀ ਹਾਂ ਔਰ ਮੈਂ ਲੋਕ ਸੇਵਾ ਜ਼ਿਆਦਾ ਧਿਆਨ ਰੱਖਦੀ ਹਾਂ ਔਰ ਲੋਕ ਸੇਵਾ ਕੀਤੀ ਵੀ ਹੈ ਔਰ ਮੈਂ ਅੱਗੇ ਤੋਂ ਵੀ ਕਰੂੰਗੀ ਅਗਰ ਮੈਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਮੈਂ ਲੋਕਾਂ ਦੀ ਜ਼ਰੂਰ ਸੇਵਾ ਕਰੂੰਗੀ ਔਰ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਚਾਹੀਦਾ ਮੈਂ ਰਾਜਕੁਮਾਰ ਸੇਤੀਆ ਵਾਰਡ ਨੰਬਰ 72 ਤੋਂ ਦਾਅਵੇਦਾਰੀ ਪੇਸ਼ ਕੀਤੀ ਹੈ ਮੈਂ ਵਾਰਡ ਦੇ ਵਿੱਚ ਵਾਈਸ ਪ੍ਰਧਾਨ ਦੇ ਅਹੁਦੇ 'ਤੇ ਰਿਹਾ ਅਤੇ 20 ਸਾਲ ਤੋਂ ਪਾਰਟੀ ਨਾਲ ਜੁੜਿਆ ਮੈਂ ਬਹੁਤ ਹੀ ਆਪਣੇ ਜਿਹੜੀ ਵਾਰਡ ਦੇ ਕੰਮ ਕਰਵਾ ਰਿਹਾ ਲੋਕਾਂ ਦੇ ਅਤੇ ਅਗਰ ਮੈਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਮੈਂ ਵਾਰਡ ਦੇ ਲੋਕਾਂ ਦੀ ਬਹੁਤ ਸੇਵਾ ਕਰੂੰਗਾ ਅਤੇ ਇਹ ਸੀਟ ਜਿੱਤ ਕੇ ਵੀ ਪਾਰਟੀ ਝੋਲੀ ਕੇਸ਼ ਕੁਮਾਰ ਕਸ਼ਮ ਮੇਰਾ ਨਾਂ ਹੈ ਵਾਰਡ ਨੰਬਰ 43 ਤੋਂ ਸੁਰਿੰਦਰ ਕੌਰ ਮੈਡਮ ਮੈਂ ਆਪਣੀ ਵਾਈਫ ਨੂੰ ਟਿਕਟ ਦੁਆਰਾ ਜਿੰਨਾ ਕਾਂਗਰਸ ਮੇਰਾ ਨਾਮ ਬੰਟੀ ਅਰੋੜਾ ਹੈ ਮੈਂ ਵਾਰਡ ਨੰਬਰ 62 ਤੋਂ ਦਾਅਵੇਦਾਰੀ ਕਾਂਗਰਸ ਪਾਰਟੀ ਨੂੰ ਕੀਤੀ ਹੈ ਮੈਂ 20-25 ਸਾਲ ਤੋਂ ਇਸ ਪਾਰਟੀ ਦੀ ਸੇਵਾ ਕਰਦਾ ਆ ਰਿਹਾ ਹਾਂ ਔਰ ਮੈਂ ਚਾਹੁੰਦਾ ਕਿ ਮੈਨੂੰ ਇਸ ਵੀ ਸੇਵਾ ਦਾ ਮੌਕਾ ਦਿੱਤਾ ਜਾਵੇ ਅਤੇ ਮੈਂ ਚੰਗੀਆਂ ਵੋਟਾਂ ਦੀ ਜਿੱਤ ਪ੍ਰਾਪਤ ਕਰਕੇ ਇਸ ਪਾਰਟੀ ਦੀ ਝੋਲੀ 'ਚ ਪਾ ਸਕਾਂ ਹਾਂਜੀ ਭਾਅ ਜੀ ਮੈਂ ਵਾਰਡ ਨੰਬਰ 16 ਤੋਂ ਲਲਿਤ ਮਹਿਤਾ ਕਾਂਗਰਸ ਪਾਰਟੀ ਵੱਲੋਂ ਅੱਜ ਆਪਣੇ ਫਾਰਮ ਭਰੇ ਆ ਇੱਥੇ ਐਪਲੀਕੇਸ਼ਨ ਦਿੱਤੀ ਹੈ 20 ਸਾਲਾਂ ਤੋਂ ਮੈਂ ਕਾਂਗਰਸ ਦੇ ਨਾਲ ਕੰਮ ਕਰ ਰਿਹਾ ਅਤੇ ਪਿਛਲੇ 15 ਸਾਲਾਂ ਤੋਂ ਸਾਡੀ ਜਿਹੜੀ ਸੀਟ ਹਰਦੀ ਆ ਰਹੀ ਹੈ ਐਸ ਐਲ ਏ ਸੀ ਜਿੱਤ ਕੇ ਮੇਰੀ